ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਰਗੇ ਮਾਮਲਿਆਂ ਕਾਰਨ ਲੋਕ ਸਭਾ ਚੋਣਾਂ ਇੱਕ ਵੱਖਰਾ ਹੀ ਰੂਪ ਧਾਰਨ ਕਰਦੀਆਂ ਨਜ਼ਰ ਆ ਰਹੀਆਂ ਨੇ ਜਿੱਥੇ ਸਿੱਟ ਮੈਂਬਰ ਕੁਵਰ ਵਿਜੇ ਪ੍ਰਤਾਪ ਦੇ ਤਬਾਦਲੇ ਨੂੰ ਲੈ ਕੇ ਅਕਾਲੀ ਦਲ ਮੀਡੀਆ ਤੇ ਵਿਰੋਧੀਆਂ ਦੇ ਨਿਸ਼ਾਨੇ ਤੇ ਬਣੀ ਹੋਈ ਆ ਉੱਥੇ ਹੀ ਸਿੱਖ ਜਥੇਬੰਦੀਆਂ ਵੱਲੋਂ ਵੀ ਲਗਾਤਾਰ ਅਕਾਲੀ ਦਲ ਦਾ ਵਿਰੋਧ ਕੀਤਾ ਜਾ ਰਿਹਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਲੁਧਿਆਣਾ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਅਕਾਲੀ ਦਲ ਨੂੰ ਆਪਣੀ ਲਪੇਟ 'ਚ ਲੈਂਦੇ ਆ ਸਰਨਾ ਨੇ ਕਿਹਾ ਕਿ ਮੈਂ ਬੇਨਤੀ ਕਰਨ ਆਇਆ ਹਾਂ ਕਿ ਆਉਣ ਵਾਲੀ 19 ਤਰੀਕ ਨੂੰ ਹੋਣ ਵਾਲੀਆਂ ਚੋਣਾਂ ਵਿੱਚ ਅਕਾਲੀ ਦਲ ਭਾਜਪਾ ਦੇ ਗੱਠਜੋੜ ਨੂੰ ਬੁਰੀ ਤਰ੍ਹਾਂ ਹਰਾਇਆ ਜਾਵੇ ਦੇਖੋ ਅੱਜ ਮੈਂ ਦਿੱਲੀ ਤੋਂ ਲੁਧਿਆਣੇ ਤੋਂ ਆਪਣੇ ਸਾਥੀਆਂ ਸਮੇਤ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨ ਆਇਆ ਵਾਂ ਕਿ 19 ਮਈ ਦੀਆਂ ਚੋਣਾਂ ਦੇ ਵਿੱਚ ਬਾਦਲ ਦਲ ਨੂੰ ਹਰ ਹਲਕੇ 'ਚੋਂ ਔਰ ਬਾਦਲ ਦਲ ਦੇ ਜਿਹੜੇ ਸਹਿਯੋਗੀ ਹੈਗੇ ਬੀਜੇਪੀ ਨੂੰ ਜਿਹੜੀ ਬੀਜੇਪੀ ਤੇ ਨਰੇਂਦਰ ਮੋਦੀ ਪਾਰਟੀ ਬਣ ਗਈ ਹੈ ਉਹਨਾਂ ਨੂੰ ਬੁਰੀ ਤਰ੍ਹਾਂ ਸ਼ਿਕਾਇਤ ਦੇਣੀ ਚਾਹੀਦੀ ਹੈ ਸਰਨਾ ਨੇ ਕਿਹਾ ਕਿ ਅਕਾਲੀ ਦਲ ਦੀ ਹਾਰ ਇੰਨੀ ਭਿਆਨਕ ਹੋਣੀ ਚਾਹੀਦੀ ਹੈ ਕਿ ਸਾਰੀ ਅਕਾਲੀ ਦਲ ਦੀਆਂ ਜਵਾਨਤਾ ਰੱਦ ਹੋ ਜਾਣ ਤਾਂ ਜੋ ਇਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਰਸੇ ਵਾਲੇ ਸਾਧ ਨਾਲ ਸਮਝੌਤਾ ਕਰਨ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਲੋਕਾਂ ਲਈ ਸਾਡੇ ਪੰਜਾਬ ਵਿੱਚ ਕੋਈ ਥਾਂ ਨਹੀਂ ਜਿਸ ਤਰ੍ਹਾਂ ਬਾਦਲ ਸਰਕਾਰ ਨੇ ਅਕਾਲੀ ਦਲ ਨੇ 1917 ਦੀਆਂ ਚੋਣਾਂ ਜਿੱਤਣ ਦੇ ਲਈ ਡੇਰਾ ਸਾਹ ਦੇ ਨਾਲ ਸਮਝੌਤੇ ਕੀਤੇ ਉਹਨਾਂ ਨੂੰ ਮਾਫੀਆਂ ਵੀ ਦਿੱਤੀਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਜ ਕੇ ਬੇਅਦਬੀ ਕਰਾਈ ਪੱਤਰੇ ਰੋਲੇ ਗਏ ਗਲੀਆਂ ਸੁੱਟੇ ਗਏ ਬੇਦੋਸ਼ੇ ਸਿੱਖਾਂ ਦੇ ਜਿਹੜੇ ਰੋਸ ਕਰ ਰਹੇ ਸਨ ਉਹਨਾਂ ਨੂੰ ਸਵੇਰੇ 6 ਵਜੇ ਨਾਲ ਲਾਠੀ ਚਾਰ ਕੀਤਾ ਗਿਆ ਗੋਲੀਆਂ ਨਾਲ ਭੁੰਨਿਆ ਗਿਆ ਸ਼ਹੀਦ ਕੀਤਾ ਗਿਆ ਇਸ ਪਾਰਟੀ ਨੂੰ ਨਿਫਤੋ ਨਬੂਦ ਕਰਨ ਲਈ ਇਹਨਾਂ ਸਾਰਿਆਂ ਦੀਆਂ ਜਮਾਨਤਾਂ ਸਣੇ ਸੁਖਬੀਰ ਸਣੇ ਸਿਮਰਤ ਕੌਰ ਸਣੇ ਮਹੇਸ਼ਿੰਦਰ ਸਿੰਘ ਫਰਾਣਾ ਸਿੰਘ ਸਭ ਦੀਆਂ ਜਮਾਨਤਾਂ ਜਬਤ ਹੋਣੀਆਂ ਚਾਹੀਦੀਆਂ ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਕਿ ਪੰਜਾਬ ਦੀ ਜਿਹੜੀ ਗੁਰੂਆਂ ਦੀ ਧਰਤੀ ਜਿਹਨੂੰ ਕਿਹਾ ਜਾਂਦਾ ਹੈ ਉਸ ਦੇ ਨਾਲ ਬੇਅਦਬੀ ਕਰਨ ਵਾਲਿਆਂ ਦੀ ਪੰਜਾਬ ਵਿੱਚ ਕੋਈ ਥਾਂ ਨਹੀਂ ਹੈ ਇਤਨੀ ਵੱਡੀ ਸ਼ਿਕਸਤ ਹੋਣੀ ਚਾਹੀਦੀ ਹੈ ਕਿ ਅਗਲੇ 500 ਸਾਲ ਵੀ ਕੋਈ ਧਾਰਮਿਕ ਸੰਸਥਾਵਾਂ ਦੀ ਧਾਰਮਿਕ ਗ੍ਰੰਥਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਪੈਦਾ ਹੀ ਨਾ ਹੋਵੇ 1984 ਵਾਲੇ ਮੁੱਦੇ ਤੇ ਬੋਲਦਿਆਂ ਸਰਨਾ ਨੇ ਕਿਹਾ ਕਿ ਅਕਾਲੀ ਦਲ ਦਾ ਕਾਰਨਾਮਾ 84 ਤੋਂ ਵੀ ਵੱਡਾ ਸੀ ਕਿਉਂਕਿ ਇਤਿਹਾਸ ਵਿੱਚ ਵੀ ਲਿਖਿਆ ਹੈ ਕਿ ਬੰਦੇ ਮਾਰਨ ਵਾਲੇ ਨੂੰ ਮਾਫੀ ਦਿੱਤੀ ਜਾ ਸਕਦੀ ਹੈ ਪਰ ਗੁਰੂ ਦੀ ਬੇਅਦਬੀ ਕਰਨ ਵਾਲੇ ਨੂੰ ਕੋਈ ਮਾਫੀ ਨਹੀਂ ਚਲੋ ਜੀ ਜ਼ਿੰਮੇਵਾਰ ਹੈ ਜੀ ਅਸੀਂ ਵੀ ਕਲਪਰੇਟ ਸਾਂ ਉਹਨਾਂ ਦੇ ਚਲੋ ਸਾਡਾ ਸਰੀਰ ਨਹੀਂ ਗਿਆ ਪਰ 47 ਤੋਂ ਬਾਅਦ ਸਾਡਾ 84 ਬਣਿਆ ਪਰ ਮੈਂ ਇਹ ਸਮਝਦਾ ਸਿੱਖ ਤੇ ਗੁਰੂ ਵਾਸਤੇ ਜਾਨ ਦੇਣ ਵਾਸਤੇ ਵੇ ਲੱਖਾਂ ਸਿੰਘਾਂ ਨੇ ਆਪਣੇ ਗੁਰੂ ਵਾਸਤੇ ਜਾਨਾਂ ਦਿੱਤੀਆਂ ਗੁਰੂ ਨੂੰ ਆਂਚ ਨਹੀਂ ਆਣ ਦਿੱਤੀ ਇਹਨਾਂ ਤੇ ਸਿੱਖਾਂ ਨੂੰ ਤੇ ਛੱਡ ਦਿਓ ਇਹਨਾਂ ਤੇ ਗੁਰੂ ਹੀ ਸਿੱਖਾਂ ਦਾ ਰੋਲ ਕੇ ਰੱਖ ਦਿੱਤਾ ਬੇਇੱਜ਼ਤੀ ਕਰਕੇ ਰੱਖ ਦਿੱਤੀ ਇਸ ਦੇ ਨਾਲ ਬਹੁਤ 84 ਨਾਲੋਂ ਬਹੁਤ ਵੱਡਾ ਕਾਂਡ ਕਰ ਗਏ ਨੇ 84 ਦਾ ਕਾਂਡ ਤੇ ਛੋਟਾ ਹੋ ਗਿਆ ਇਹਨਾਂ ਦੇ ਮੁਕਾਬਲੇ ਬੰਦਿਆਂ ਨੂੰ ਮਾਰਨ ਵਾਲੇ ਨੂੰ ਮਾਫੀ ਦਿੱਤੀ ਜਾ ਸਕਦੀ ਹੈ ਇਤਿਹਾਸ ਵਿੱਚ ਹੈ ਪਰ ਗੁਰੂ ਦੀ ਬੇਅਦਬੀ ਕਰਨ ਵਾਲਾ ਮਾਫ ਨਹੀਂ ਕੀਤਾ ਜਾ ਸਕਦਾ ਚੱਕਦੇ ਟੀਵੀ ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ